ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਹਾਂ। ਅਸੀਂ ਇਸ ਵਕਤ ਹੱਡੀਆਂ ਵਾਲੇ ਵਾਰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਮਰੀਜ਼ ਆਪਣੇ ਇਲਾਜ ਦੀ ਉਡੀਕ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਡਾਕਟਰਾਂ ਦੀ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ਼ ਹੜਤਾਲ ਜਾਰੀ ਆ। ਪਹਿਲਾਂ 3 ਘੰਟੇ OPD ਬੰਦ ਰਹਿੰਦੀ ਸੀ ਅਤੇ ਹੁਣ ਪੂਰਾ ਦਿਨ ਡਾਕਟਰ ਹੜਤਾਲ ਦੇ ਉੱਪਰ ਨੇ, ਅਤੇ ਸਭ ਤੋਂ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਮਰੀਜ਼ਾਂ ਨੂੰ ਕਰਨਾ ਪੈ ਰਿਹਾ, ਕਿਉਂਕਿ ਮਰੀਜ਼ ਵਾਰਡਾਂ ਦੇ ਵਿੱਚ ਆਪਣੇ ਓਪਰੇਸ਼ਨਾਂ ਦੀ ਆਪਣੇ ਇਲਾਜ ਦੀ ਉਡੀਕ ਕਰ ਰਹੇ ਨੇ। ਇਹ ਨੌਜਵਾਨ ਨਾਲ ਤੁਹਾਨੂੰ ਮਿਲਵਾਉਂਦੇ ਹਾਂ, ਪਹਿਲਾਂ ਇਹਦੀ ਬਾਂਹ ਦੇ ਉੱਪਰ ਸੱਟ ਵੱਜੀ ਹੋਈ ਆ, ਦਰਦ ਝੇਲ ਰਿਹਾ, ਪਰ ਓਪਰੇਸ਼ਨ ਦੀ ਜਿਹੜੀ ਸੀਮਾ ਉਹ ਵਧਾਈ ਜਾ ਰਹੀ ਹੈ, ਲੰਬੇ ਤੋਂ ਲੰਬਾ ਸਮਾਂ ਦਿੱਤਾ ਜਾ ਰਿਹਾ। ਕਿੰਨੇ ਦਿਨ ਹੋ ਗਏ ਵੀਰੇ? ਨਾਮ ਕੀ ਹੈ ਤੁਹਾਡਾ? ਸੁਖਵੀਰ ਸਿੰਘ ਜੀ। 3 ਦਿਨ ਹੋ ਗਏ। ਅਤੇ ਹੁਣ ਹੋਰ ਕਿੰਨੇ ਦਿਨ ਦਾ ਤੁਹਾਨੂੰ ਸਮਾਂ ਦਿੱਤਾ? ਇੱਕ ਵਾਰ ਦਾ, ਸੋਮਵਾਰ ਦਾ ਕਹਿ ਕੇ ਗਏ ਨਹੀਂ ਸਾਨੂੰ, ਅਤੇ ਉਦੋਂ ਬਾਅਦ ਦਾ ਦੇਖੋ ਜੀ। ਸੋਮਵਾਰ ਹਜੇ 4 ਦਿਨ ਪਏ ਨੇ, ਸੋਮਵਾਰ 4 ਦਿਨ ਪਏ ਨੇ। ਤਾਂ ਤਕਰੀਬਨ 1 ਹਫ਼ਤੇ ਦੇ ਲਗਭਗ ਲੰਮਾ ਸਮਾਂ ਮਰੀਜ਼ ਨੂੰ ਦੇਤਾ, ਉਹਦੀ ਬਾਂਹ ਦੇ ਵਿੱਚ ਓਪਰੇਸ਼ਨ ਆ, ਫ੍ਰੈਕਚਰ ਆ, ਅਤੇ ਜਦੋਂ ਤੱਕ ਓਪਰੇਸ਼ਨ ਨਹੀਂ ਹੁੰਦਾ ਦਰਦ ਦੀ ਜਿਹੜੀ ਹੈਗੀ ਆ ਮਾਰ ਬੱਚੇ ਨੂੰ ਝੱਲਣੀ ਪੈਣੀ ਆ। ਹਾਂ, ਤੁਹਾਡਾ ਬੇਟਾ ਜੀ ਉਹ? ਹਾਂ ਜੀ, ਬੇਟਾ ਮੇਰਾ। ਕੀ ਨਾਮ ਆ ਤੁਹਾਡਾ? ਮੇਰਾ ਨਾਮ ਬਲਵੀਰ ਸਿੰਘ ਜੀ। ਕਿਵੇਂ ਦੇਖਦੇ ਹੋ ਡਾਕਟਰਾਂ ਦੀ ਹੜਤਾਲ ਚੱਲਦੀ, ਆਪਦੀਆਂ ਮੰਗਾਂ ਨੂੰ ਲੈ ਕੇ ਬੈਠੇ ਨੇ, ਪਰ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ? ਸਾਨੂੰ ਤਾਂ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ। ਹੁਣ ਕੀ ਕਹਿ ਰਹੇ ਨੇ ਤੁਹਾਡੇ ਬੇਟੇ ਨੂੰ? ਕਹਿੰਦਾ ਲਗਾਤਾਰ ਬੱਚਾ ਦੱਸਦਾ ਕਿ ਮੈਨੂੰ ਦਰਦ ਹੋ ਰਿਹਾ, ਅਤੇ ਓਪਰੇਸ਼ਨ ਦੀ ਡੇਟ ਹਜੇ 4 ਦਿਨ ਬਾਅਦ ਹੋਰ ਦਿੱਤੀ। ਉਹ ਪਹਿਲਾਂ ਤਾਂ ਜੀ ਪਰਸੋਂ ਕਹਿੰਦੇ ਕੱਲ੍ਹ ਨੂੰ ਕਰਦਾ ਜੀ, ਕੱਲ੍ਹ ਕਹਿੰਦੇ ਕੱਲ੍ਹ ਨੂੰ ਕਰਦਾ ਜੀ, ਹੁਣ ਅੱਜ ਕਹਿੰਦੇ ਸੋਮਵਾਰ ਨੂੰ ਕਰਾਂਗੇ ਜੀ। ਕਾਫੀ ਦਿੱਕਤ ਆ ਰਹੀਆਂ ਨੇ? ਉਹ ਵੀ ਫੁੱਲ ਦਿੱਕਤ ਆ ਜੀ ਸਾਨੂੰ। ਅਤੇ ਇੱਧਰ ਵੀ ਗੱਲਬਾਤ ਕਰਦੇ ਹਾਂ, ਅੱਖ ਦੇ ਮਰੀਜ਼ ਨੇ, ਤਕਰੀਬਨ 50 ਕਿਲੋਮੀਟਰ ਦੂਰ ਤੋਂ ਆਏ ਨੇ। ਕੀ ਨਾਮ ਆ ਤੁਹਾਡਾ ਜੀ? ਗੁਰਮੀਤ ਕੌਰ ਜੀ। ਤੁਹਾਨੂੰ ਕੀ ਕਿਹਾ ਡਾਕਟਰਾਂ ਨੇ, ਅੱਖ ਦਾ ਓਪਰੇਸ਼ਨ ਕਰਨਾ ਜਾਂ ਕੀ ਕਰਨਾ? ਹਜੇ ਕੁਛ ਨਹੀਂ ਦੱਸਿਆ ਜੀ, ਫਿਲਹਾਲ ਦਿਖਾਉਣ ਵਾਸਤੇ ਭੇਜਿਆ ਸੀ ਵੀ ਦੇਖ ਕੇ ਦੱਸਾਂਗੇ ਵੀ ਕੀ ਪ੍ਰੋਬਲਮ। ਕਿੰਨੇ ਦਿਨ ਹੋ ਗਏ? 3 ਦਿਨ ਹੋ ਗਏ ਜੀ। ਤੁਹਾਡੇ ਹਸਪਤਾਲ ਕਿਸੇ ਨੇ ਦੇਖਿਆ ਵੀ ਨਹੀਂ ਹੈਗਾ? ਹਜੇ ਤੱਕ ਕੋਈ ਨਹੀਂ ਦੇਖਿਆ ਜੀ। ਅੱਖ ਦੀ ਨਿਗਾਹ ਚਲੀ ਗਈ ਜਾਂ ਕੋਈ ਹੋਰ ਦਿੱਕਤ ਆ? ਹੋਰ ਦਿੱਕਤ ਆ ਜੀ, ਹੁਣ ਪਤਾ ਨਹੀਂ ਹੁਣ ਨਿਗਾਹ ਚਲੀ ਗਈ ਆ ਕਿ ਕਿਵੇਂ ਆ ਕੀ ਨਹੀਂ, ਹੁਣ ਮੈਨੂੰ ਕੀ ਪਤਾ ਜੀ, ਮੈਨੂੰ ਘੱਟ ਦਿਖਾਈ ਦਿੰਦਾ। ਤਾਂ ਜੇ ਹੋਰ ਇਹਨੂੰ ਐਵੇਂ ਆਪਾਂ ਘੋਲ 'ਚ ਰੱਖ ਲਿਆ ਤਾਂ ਹੋ ਸਕਦਾ ਦਿੱਕਤ ਹੋਰ ਜ਼ਿਆਦਾ ਵੱਧ ਜੇ? ਦਿੱਕਤ ਵੱਧ ਸਕਦੀ ਹੈ ਜੀ, ਅੱਖ ਜਾ ਸਕਦੀ ਹੈ ਮੇਰੀ। ਲਗਾਤਾਰ ਮਰੀਜ਼ਾਂ ਨੂੰ ਅਣਗੋਲਿਆਂ ਕੀਤਾ ਜਾ ਰਿਹਾ, ਇੱਧਰ ਭਰਾ ਸਾਹਿਬ ਆਪਣੇ ਬੱਚੇ ਨੂੰ ਲੈ ਕੇ ਆਏ ਨੇ, ਲੱਤ ਦਾ ਫ੍ਰੈਕਚਰ ਹੈਗਾ, ਓਪਰੇਸ਼ਨ ਦੀ ਉਡੀਕ ਆ ਵੀਰੇ? ਹਾਂਜੀ ਹਾਂਜੀ, ਓਪਰੇਸ਼ਨ ਦੀ ਉਡੀਕ ਹੈ ਜੀ, ਓਪਰੇਸ਼ਨ ਅੱਜ ਕਰਨਾ ਸੀ ਇਹਨਾਂ ਨੇ ਜੀ, ਅਤੇ ਹੁਣ ਇਹਨਾਂ ਨੇ ਜੀ ਸੋਮਵਾਰ 'ਤੇ ਕਹਿ ਤਾ ਜੀ ਸੋਮਵਾਰ ਨੂੰ ਹੋਏਗਾ ਜੀ। ਸੋਮਵਾਰ 'ਚ ਤਾਂ 3-4 ਦਿਨ ਪਏ ਨੇ ਹਜੇ? ਹਾਂਜੀ, ਸੋਮਵਾਰ ਨੂੰ 3-4 ਦਿਨ ਪਏ ਨੇ ਜੀ। 3-4 ਦਿਨ ਵਿੱਚ ਕੋਈ ਪ੍ਰੋਬਲਮ ਹੋ ਗਈ, ਇਹਨੂੰ ਉੱਠਣ ਬੈਠਣ 'ਚ ਦਿੱਕਤ ਹੈ ਜੀ, ਪੱਟੀ ਦੁਬਾਰੇ ਕਰਨ ਨੂੰ ਕਹੋ ਤਾਂ ਡਾਕਟਰ ਕਹਿੰਦੇ ਨੇ ਇਹਨੂੰ ਤੁਸੀਂ ਖੋਲ੍ਹਦੇ ਕਿਉਂ ਤੋੜਦੇ, ਜੇ ਬੱਚਾ ਚਲੇਗਾ ਤਾਂ ਪੱਟੀ ਤੋਂ ਆਟੋਮੈਟਿਕ ਲੂਜ ਹੋਏਗੀ ਔਰ ਉਤਰੇਗੀ ਜੀ। ਮੈਂ ਦੇਖਿਆ ਜਦੋਂ ਤੁਸੀਂ ਲੈ ਕੇ ਆ ਰਹੇ ਸੀ ਬਾਥਰੂਮ ਗਿਆ ਸੀ ਬੇਟਾ, ਕਾਫੀ ਜ਼ਿਆਦਾ ਦਰਦ ਵੀ ਹੋ ਰਿਹਾ ਸੀ? ਹਾਂਜੀ, ਤਕਲੀਫ ਹੁੰਦੀ ਹੈ ਜੀ ਉਹਨੂੰ ਚੱਲਣ 'ਚ, ਦਿੱਕਤ ਆਉਂਦੀ ਹੈ, ਫਿਰ ਉਹ ਸਟੈਪਨੀ ਟੁੱਟੀ ਹੋਈ ਹੈ ਨਾ ਚੱਪਣੀ, ਉਹਦੇ ਕਰਕੇ ਦਿੱਕਤ ਜ਼ਿਆਦਾ, ਉਹਨੂੰ ਬੈਠਣ 'ਚ ਵੀ ਪ੍ਰੋਬਲਮ ਹੈ ਜੀ। ਜੇ ਆਪਰੇਟ ਹੋ ਜਾਏਗਾ ਉਸ ਤੋਂ ਬਾਅਦ ਇਹ ਸਹੀ ਹੋਏਗਾ ਜੀ, 3 ਦਿਨ ਕੇ ਬਾਅਦ ਫਿਰ ਦੁਬਾਰਾ 3 ਦਿਨ ਬਾਅਦ ਓਪਰੇਸ਼ਨ ਹੋਊਗਾ, ਉਸ ਤੋਂ ਪਹਿਲੇ ਕੋਈ ਦਿੱਕਤ ਆ ਜਾਏ ਬੱਚੇ ਨੂੰ ਕੁਛ ਹੋ ਜਾਏ, ਇਸ ਚੀਜ਼ ਦਾ ਕੌਣ ਜ਼ਿੰਮੇਵਾਰ ਹੈ ਜੀ? ਤਾਂ ਬਿਲਕੁਲ ਮਾਪੇ ਨਿਰਾਸ਼ ਨੇ, ਗੁੱਸੇ ਦੇ ਵਿੱਚ ਨੇ, ਉਡੀਕ ਕਰ ਰਹੇ ਨੇ ਆਪਣੇ ਮਰੀਜ਼ਾਂ ਦੇ ਇਲਾਜ ਦੀ, ਲੱਤਾਂ ਬਾਹਾਂ ਟੁੱਟੀਆਂ ਹੋਈਆਂ ਨੇ, ਨੌਜਵਾਨ ਦੀ ਲੱਤ ਦਾ ਜਿਹੜਾ ਹੈਗਾ ਓਪਰੇਸ਼ਨ ਹੋਣਾ, ਫ੍ਰੈਕਚਰ ਆ, ਪਰ ਜਦੋਂ ਤੱਕ ਓਪਰੇਸ਼ਨ ਨਹੀਂ ਹੁੰਦਾ ਤਾਂ ਲਗਾਤਾਰ ਜਿਹੜਾ ਦਰਦ ਆ ਝੱਲਣਾ ਪੈਂਦਾ, ਬਾਥਰੂਮ ਜਾਣਾ, ਉੱਠਣਾ, ਬੈਠਣਾ, ਲਗਾਤਾਰ ਦਰਦ ਹੁੰਦਾ। ਤਕਰੀਬਨ 3 ਦਿਨ ਹੋ ਚੁੱਕੇ ਨੇ ਇਸ ਵਾਰਡ ਦੇ ਵਿੱਚ ਸਾਰੇ ਮਰੀਜ਼ਾਂ ਨੂੰ, ਅਤੇ ਓਪਰੇਸ਼ਨ ਦੀ ਜਿਹੜੀ ਡੇਟ ਆ ਹੁਣ ਸੋਮਵਾਰ ਦਿੱਤੀ ਗਈ ਹੈ, ਤਾਂ ਤਕਰੀਬਨ 3-4 ਦਿਨ ਬਾਅਦ ਦੀ ਉਡੀਕ ਜਿਹੜੀ ਹੈਗੀ ਆ ਹੋਰ ਆਪਣੇ ਓਪਰੇਸ਼ਨ ਦੇ ਲਈ, ਆਪਣੇ ਇਲਾਜ ਦੇ ਲਈ ਮਰੀਜ਼ਾਂ ਨੂੰ ਕਰਨੀ ਪੈਣੀ ਆ। ਸਰਕਾਰ ਦੇ ਨਾਲ ਡਾਕਟਰਾਂ ਦਾ ਰੇੜਕਾ ਲਗਾਤਾਰ ਜਾਰੀ ਆ, ਹੜਤਾਲ 'ਤੇ ਨੇ, ਕਦੋਂ ਮੰਗਾਂ ਮੰਨੀਆਂ ਜਾਂਦੀਆਂ ਨੇ, ਕਦੋਂ ਹੜਤਾਲ ਹੁੰਦੀ ਹੈ, ਅਤੇ ਕਦੋਂ ਇਹਨਾਂ ਮਰੀਜ਼ਾਂ ਦਾ ਇਲਾਜ ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਸ਼ੁਰੂ ਹੁੰਦਾ। ਚਰਨਜੀਤ ਕੌਸ਼ਲ, ਨਿਊਜ਼ 18 ਪੰਜਾਬ।